ਅੱਜ ਆਪਾਂ ਗੱਲ ਕਰਨੀ ਹੈ ਪੁਰਤਗਾਲ ਬਾਰੇ। ਪੁਰਤਗਾਲ ਦੇ ਇਤਿਹਾਸ ਬਾਰੇ। ਕਿਵੇਂ ਇੱਕ ਛੋਟਾ ਜਿਹਾ ਦੇਸ਼ ਇੱਕ ਮਹਾਨ ਇਤਿਹਾਸ ਸਾਂਭੀ ਬੈਠਾ। ਕਿਵੇਂ ਇਸ ਦੇਸ਼ ਨੇ ਇਸ ਧਰਤੀ ਦੇ ਸਮੁੰਦਰਾਂ ਦੇ ਪਾਣੀਆਂ ਤੇ ਫਤਿਹ ਪ੍ਰਾਪਤ ਕੀਤੀ ਅਤੇ ਇਸ ਸਾਰੀ ਦੁਨੀਆ ਤੇ ਆਪਣੀ ਛਾਪ ਛੱਡੀ। ਸਭ ਤੋਂ ਪਹਿਲਾਂ ਪੁਰਤਗਾਲ ਦੇ ਇਤਿਹਾਸ ਦੀ ਗੱਲ ਪ੍ਰਾਚੀਨ ਸਮਿਆਂ ਤੋਂ ਹੁੰਦੀ ਹੈ। ਪੁਰਤਗਾਲ ਦੀ ਇਸ ਧਰਤੀ ਤੇ ਪਹਿਲਾਂ ਛੋਟੇ-ਛੋਟੇ ਕਬੀਲੇ ਰਹਿੰਦੇ ਹੁੰਦੇ ਸੀ ਜੋ ਕਿ ਵੱਖ-ਵੱਖ ਇਲਾਕਿਆਂ ਵਿੱਚ ਰਹਿੰਦੇ ਸਨ ਅਤੇ ਮੱਛੀ ਫੜਨ, ਖੇਤੀਬਾੜੀ ਅਤੇ ਵਪਾਰ ਕਰਦੇ ਸਨ। ਫੋਨੀਸ਼ੀਅਨ ਅਤੇ ਗ੍ਰੀਕੀ ਇੱਥੇ ਵਪਾਰ ਕਰਨ ਲਈ ਆਇਆ ਕਰਦੇ ਸਨ। ਫੋਨੀਸ਼ੀਅਨ ਲੋਕ ਆਪਣਾ ਸਮੁੰਦਰੀ ਪਸਾਰ ਬਹੁਤ ਜ਼ਿਆਦਾ ਕਰਦੇ ਸਨ। ਇਸ ਕਰਕੇ ਪੁਰਤਗਾਲ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਬੰਦਰਗਾਹਾਂ ਉਹਨਾਂ ਦੁਆਰਾ ਬਣਾਈਆਂ ਗਈਆਂ ਸਨ। ਜੀ ਸਦੀ ਵਿੱਚ ਇੱਥੇ ਰੋਮਨ ਸਾਮਰਾਜ ਦਾ ਕਬਜ਼ਾ ਹੋ ਗਿਆ ਸੀ। ਰੋਮਨਸ ਨੇ ਇੱਥੇ ਬਹੁਤ ਸਾਰਾ ਵਿਕਾਸ ਕੀਤਾ। ਇਮਾਰਤਾਂ, ਸੜਕਾਂ ਅਤੇ ਹੋਰ ਢਾਂਚੇ ਰੋਮਨਾਂ ਦੁਆਰਾ ਬਣਾਏ ਗਏ। ਰੋਮਨ ਕਾਲ ਦੇ ਬਹੁਤ ਸਾਰੇ ਨਿਸ਼ਾਨ ਤੁਹਾਨੂੰ ਪੁਰਤਗਾਲ ਵਿੱਚ ਆਮ ਹੀ ਦੇਖਣ ਨੂੰ ਮਿਲ ਜਾਂਦੇ ਹਨ। 8ਵੀਂ ਸਦੀ ਵਿੱਚ ਮੁਸਲਿਮਸ ਮੋਰ ਨੇ ਪੁਰਤਗਾਲ ਅਤੇ ਸਪੇਨ ਦੇ ਬਹੁਤ ਸਾਰੇ ਇਲਾਕਿਆਂ ਤੇ ਕਬਜ਼ਾ ਕੀਤਾ। ਇਹ ਅਰਬ ਦੇਸ਼ਾਂ ਤੋਂ ਆਏ ਸਨ। ਇਹ ਸਾਰਾ ਇਲਾਕਾ ਜਿੱਥੇ ਹੁਣ ਪੁਰਤਗਾਲ ਹੈ ਅਤੇ ਪੁਰਤਗਾਲ ਨਾਲ ਲੱਗਦਾ ਸਪੇਨ ਹੈ, ਇੱਥੇ ਮੁਸਲਮਾਨਾਂ ਦਾ ਕਬਜ਼ਾ ਰਿਹਾ ਹੈ। ਪੁਰਤਗਾਲ ਵਿੱਚ ਬਹੁਤ ਸਾਰੇ ਸ਼ਹਿਰਾਂ ਦੇ ਨਾਮ ਅਰੈਬਿਕ ਨਾਮ ਹਨ। ਕਈਆਂ ਸਦੀਆਂ ਤੱਕ ਇੱਥੇ ਰੋਮਨਾਂ ਅਤੇ ਅਰਬਾਂ ਦਾ ਰਾਜ ਰਿਹਾ ਹੈ। 12ਵੀਂ ਸਦੀ ਵਿੱਚ ਇੱਕ ਪੁਰਤਗਾਲ ਦੇ ਮਹਾਨ ਯੋਧੇ ਅਫੋਂਸੋ ਹੈਨਰਿਕ ਵੱਲੋਂ ਮੁਸਲਮਾਨ ਮੋਰਾਂ ਨੂੰ ਹਰਾਇਆ ਗਿਆ ਅਤੇ ਪੁਰਤਗਾਲ ਦੇ ਹੋਰ ਉਸ ਵੱਲੋਂ ਜਿੱਤੇ ਹੋਏ ਇਲਾਕਿਆਂ ਨੂੰ ਇਕੱਠਾ ਕੀਤਾ ਗਿਆ ਅਤੇ ਪੁਰਤਗਾਲ ਦੇ ਲੋਕਾਂ ਦਾ ਇੱਕ ਰਾਜ ਬਣਿਆ ਜਿਸ ਦਾ ਰਾਜਾ ਅਫੋਂਸੋ ਹੈਨਰਿਕ ਖੁਦ ਬਣਿਆ। ਪੁਰਤਗਾਲ ਦਾ ਪਹਿਲਾ ਰਾਜਾ ਅਫੋਂਸੋ ਹੈਨਰਿਕ ਹੀ ਸੀ। ਪਹਿਲੀ ਰਾਜਧਾਨੀ ਗਿਮਰਾਂਇਸ ਸ਼ਹਿਰ ਨੂੰ ਬਣਾਇਆ ਗਿਆ ਸੀ। ਲਿਸਬਨ ਰਾਜਧਾਨੀ ਬਹੁਤ ਬਾਅਦ ਵਿੱਚ ਬਣੀ ਹੈ। 1139 ਵਿੱਚ ਪੁਰਤਗਾਲ ਇੱਕ ਰਾਜ ਬਣ ਗਿਆ ਸੀ। ਪੁਰਤਗਾਲ ਇਥੋਪੀਆ ਤੋਂ ਬਾਅਦ ਦੂਜਾ ਦੇਸ਼ ਹੈ ਜਿਸ ਨੇ ਆਪਣੀਆਂ ਹੱਦਾਂ 1139 ਵਿੱਚ ਬੰਨ੍ਹ ਲਈਆਂ ਸਨ ਅਤੇ ਅੱਜ ਤੱਕ ਕਾਇਮ ਹਨ। ਪੁਰਤਗਾਲ ਨੂੰ ਆਪਾਂ ਦੁਨੀਆ ਦਾ ਦੂਜਾ ਪੁਰਾਣਾ ਦੇਸ਼ ਕਹਿ ਸਕਦੇ ਹਾਂ। ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਪੁਰਤਗਾਲ ਦਾ ਸੁਨਹਿਰੀ ਦੌਰ। ਇਸ ਨੂੰ ਏਜ ਆਫ ਐਕਸਪਲੋਰੇਸ਼ਨ ਵੀ ਕਿਹਾ ਜਾਂਦਾ ਹੈ ਅਤੇ ਪੁਰਤਗਾਲ ਨੂੰ ਕਿਹਾ ਜਾਂਦਾ ਹੈ ਖੋਜੀਆਂ ਦਾ ਦੇਸ਼ ਅਤੇ ਪਾਣੀਆਂ ਦਾ ਰਾਜਾ। ਇਸ ਦੌਰ ਦੌਰਾਨ ਪੁਰਤਗਾਲ ਨੇ ਸਮੁੰਦਰੀ ਰਸਤੇ ਰਾਹੀਂ ਬਹੁਤ ਸਾਰੇ ਦੇਸ਼ਾਂ ਨੂੰ ਖੋਜਿਆ, ਰੱਜ ਕੇ ਵਪਾਰ ਕੀਤਾ ਅਤੇ ਰੱਜ ਕੇ ਪੈਸਾ ਕਮਾਇਆ। ਇਸ ਗੱਲ ਨੂੰ ਅੱਗੇ ਤੋਰਨ ਤੋਂ ਪਹਿਲਾਂ ਇੱਥੇ ਦੋ ਬੰਦਿਆਂ ਦੇ ਨਾਮ ਲੈਣੇ ਬਹੁਤ ਜ਼ਰੂਰੀ ਹਨ। ਪਹਿਲਾ ਨਾਮ ਹੈ ਪ੍ਰਿੰਸ ਹੈਨਰੀ, ਜਿਸ ਨੂੰ ਹੈਨਰੀ ਨੈਵੀਗੇਟਰ ਵੀ ਕਿਹਾ ਜਾਂਦਾ ਹੈ। ਹੈਨਰੀ ਨੇ ਪੁਰਤਗਾਲ ਦੀਆਂ ਸਮੁੰਦਰੀ ਖੋਜਾਂ ਨੂੰ ਬਹੁਤ ਵਧਾਇਆ। ਹੈਨਰੀ ਖੁਦ ਇੱਕ ਖੋਜੀ ਨਹੀਂ ਸੀ, ਪਰ ਉਸਨੇ ਖੋਜੀਆਂ ਨੂੰ ਖੋਜ ਕਰਨ ਲਈ ਖੁੱਲ੍ਹਾ ਪੈਸਾ ਅਤੇ ਸਮੱਗਰੀ ਦਿੱਤੀ। ਵਧੀਆ ਬੇੜੇ ਬਣਾਏ ਗਏ। ਇਸ ਦੀ ਰਹਿਨੁਮਾਈ ਹੇਠ ਹੀ ਖੋਜੀਆਂ ਨੇ ਸਾਰਾ ਅਫਰੀਕਾ ਲੱਭਿਆ, ਇੰਡੀਆ ਤੱਕ ਗਏ। ਦੂਜਾ ਨਾਮ ਹੈ ਵਾਸਕੋ ਦਾ ਗਾਮਾ। 1498 ਈਸਵੀ ਵਿੱਚ ਵਾਸਕੋ ਦਾ ਗਾਮਾ ਨੇ ਇੰਡੀਆ ਦੇ ਕਲਕੱਤਾ ਤੱਕ ਪੁੱਜਣ ਦਾ ਸਮੁੰਦਰੀ ਰਸਤਾ ਲੱਭਿਆ। ਇਹ ਯਾਤਰਾ ਪੁਰਤਗਾਲ ਲਈ ਇੱਕ ਮਹਾਨ ਮੋੜ ਸਾਬਤ ਹੋਈ ਕਿਉਂਕਿ ਇਸ ਨੇ ਇੰਡੀਆ ਨਾਲ ਸਿੱਧੇ ਵਪਾਰ ਦਾ ਰਸਤਾ ਖੋਲ੍ਹਿਆ। ਇੰਡੀਆ ਤੋਂ ਕੀਮਤੀ ਮਸਾਲੇ, ਕੱਪੜੇ ਅਤੇ ਧਾਤਾਂ ਪੁਰਤਗਾਲ ਆਉਣ ਲੱਗੀਆਂ, ਜਿਸ ਨਾਲ ਪੁਰਤਗਾਲ ਦੀ ਅਰਥ ਵਿਵਸਥਾ ਬਹੁਤ ਉੱਪਰ ਚਲੀ ਗਈ। ਵਾਸਕੋ ਦਾ ਗਾਮਾ ਇਹਨਾਂ ਖੋਜਾਂ ਦੀ ਅਗਵਾਈ ਕਰ ਰਹੇ ਸਨ, ਇਸ ਲਈ ਇਤਿਹਾਸ ਵਿੱਚ ਉਹਨਾਂ ਦਾ ਨਾਮ ਬਹੁਤ ਵੱਡਾ ਹੈ। ਭਾਰਤ ਦੇ ਰਸਤੇ ਦੀ ਖੋਜ ਤੋਂ ਬਾਅਦ ਪੁਰਤਗਾਲੀ ਹੋਰ ਥਾਵਾਂ ਤੇ ਵੀ ਪਹੁੰਚਣ ਲੱਗੇ। ਉਹਨਾਂ ਨੇ ਅਫਰੀਕਾ ਦੇ ਤੱਟ, ਬ੍ਰਾਜ਼ੀਲ ਅਤੇ ਚੀਨ, ਜਾਪਾਨ ਦੇ ਖੇਤਰਾਂ ਤੱਕ ਪਹੁੰਚ ਕੀਤੀ ਅਤੇ ਇੱਥੇ ਵਪਾਰ ਦੇ ਅੱਡੇ ਕਾਇਮ ਕੀਤੇ। ਪੁਰਤਗਾਲ ਦੁਨੀਆ ਦੀ ਪਹਿਲੀ ਸਮੁੰਦਰੀ ਤਾਕਤ ਬਣਿਆ ਜਿਸ ਦੇ ਵਿਸਤਾਰ ਦਾ ਅੰਤ ਨਾਪਣਾ ਮੁਸ਼ਕਿਲ ਸੀ। ਪੁਰਤਗਾਲ ਵੱਲੋਂ ਇੰਡੀਆ ਵਿੱਚ ਗੋਆ, ਦਮਨ ਅਤੇ ਦਿਊ ਤਿੰਨ ਮੇਨ ਥਾਵਾਂ ਤੋਂ ਆਪਣਾ ਵਪਾਰ ਚਲਾਇਆ ਗਿਆ ਸੀ। ਪੁਰਤਗਾਲ ਦੀਆਂ ਦੁਨੀਆ ਵਿੱਚ ਲਗਭਗ 50 ਦੇ ਕਰੀਬ ਕਲੋਨੀਆਂ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਮੇਨ ਅਤੇ ਵੱਡੀ ਸੀ ਬ੍ਰਾਜ਼ੀਲ। ਯੂਰਪ ਦਾ ਇੱਕ ਛੋਟਾ ਜਿਹਾ ਦੇਸ਼ ਦੁਨੀਆ ਦਾ ਮੋਹਰੀ ਦੇਸ਼ ਬਣਿਆ, ਪਰ ਕਹਿੰਦੇ ਨੇ ਜੋ ਚੜ੍ਹਿਆ ਉਸਨੇ ਛਪਣਾ ਵੀ ਹੈ। 16ਵੀਂ ਸਦੀ ਦੇ ਅੰਤ ਤੱਕ ਹੋਰ ਯੂਰਪੀ ਦੇਸ਼ ਵੀ ਖੋਜਾਂ ਕਰਨ ਲੱਗ ਪਏ ਸਨ, ਜਿਵੇਂ ਕਿ ਸਪੇਨ, ਨੀਦਰਲੈਂਡ ਅਤੇ ਇੰਗਲੈਂਡ। ਇਹਨਾਂ ਸਾਰਿਆਂ ਨਾਲ ਮੁਕਾਬਲੇ ਦੇ ਚੱਕਰ ਵਿੱਚ ਪੁਰਤਗਾਲ ਦੀ ਤਾਕਤ ਹੌਲੀ-ਹੌਲੀ ਘਟ ਗਈ। 1580 ਵਿੱਚ ਪੁਰਤਗਾਲ ਤੇ ਸਪੇਨ ਨੇ ਕਬਜ਼ਾ ਕਰ ਲਿਆ ਅਤੇ ਇਹ ਕਬਜ਼ਾ ਬਹੁਤ ਸਾਲਾਂ ਤੱਕ ਰਿਹਾ। ਸਪੇਨ ਕੋਲੋਂ ਪੁਰਤਗਾਲ ਨੂੰ ਵਾਪਸ ਲੈਂਦੇ
ਉਧਰ ਹੋਰ ਯੂਰਪੀ ਦੇਸ਼ਾਂ ਨੇ ਪੁਰਤਗਾਲ ਦੀਆਂ ਬਹੁਤ ਸਾਰੀਆਂ ਕਲੋਨੀਆਂ ਨੂੰ ਨੁਕਸਾਨ ਪਹੁੰਚਾਇਆ ਅਤੇ ਬਹੁਤ ਸਾਰੇ ਅੱਡੇ ਨਸ਼ਟ ਕਰ ਦਿੱਤੇ, ਜਿਸ ਕਾਰਨ ਪੁਰਤਗਾਲ ਦਾ ਬਹੁਤ ਵੱਡਾ ਨੁਕਸਾਨ ਹੋਇਆ। ਫਿਰ ਆਉਂਦਾ ਹੈ ਦ ਗ੍ਰੇਟ ਅਰਥਕਵੇਕ ਆਫ ਲਿਸਬਨ, ਪੰਜਾਬੀ ਵਿੱਚ ਆਖੀਏ ਤਾਂ ਲਿਸਬਨ ਦਾ ਭੂਚਾਲ। 1755 ਵਿੱਚ ਲਿਸਬਨ ਵਿੱਚ ਬਹੁਤ ਵੱਡਾ ਭੂਚਾਲ ਅਤੇ ਫਿਰ ਸੁਨਾਮੀ ਆਉਂਦੀ ਹੈ, ਜਿਸ ਨਾਲ ਲਿਸਬਨ ਸ਼ਹਿਰ ਸਾਰਾ ਤਬਾਹ ਹੋ ਜਾਂਦਾ ਹੈ। ਲਿਸਬਨ ਸ਼ਹਿਰ ਪੁਰਤਗਾਲ ਦੀ ਰਾਜਧਾਨੀ ਹੋਣ ਕਰਕੇ ਰਾਜਨੀਤਿਕ ਅਤੇ ਆਰਥਿਕ ਢਾਂਚਾ ਸਾਰਾ ਵਿਗੜ ਗਿਆ ਅਤੇ ਪੁਰਤਗਾਲ ਦੀ ਅਰਥ ਵਿਵਸਥਾ ਇੱਕ ਤਰ੍ਹਾਂ ਨਾਲ ਬਰਬਾਦ ਹੋ ਗਈ। 19ਵੀਂ ਸਦੀ ਵਿੱਚ ਨਪੋਲੀਅਨ ਦੀਆਂ ਲੜਾਈਆਂ ਨੇ ਵੀ ਪੁਰਤਗਾਲ ਤੇ ਬਹੁਤ ਅਸਰ ਪਾਇਆ। 1807 ਨੂੰ ਜਦ ਨਪੋਲੀਅਨ ਨੇ ਹਮਲਾ ਕੀਤਾ ਅਤੇ ਲਿਸਬਨ ਤੇ ਕਬਜ਼ਾ ਕਰ ਲਿਆ ਅਤੇ ਪੁਰਤਗਾਲ ਦਾ ਸਾਰਾ ਰਾਜ ਘਰਾਣਾ ਅਤੇ ਰਾਜੇ ਹੁਣੀ ਬ੍ਰਾਜ਼ੀਲ ਭੱਜ ਗਏ। ਰਾਜਾ ਇੱਥੇ ਨਾ ਹੋਣ ਕਰਕੇ ਸਿਸਟਮ ਸਾਰਾ ਆਊਟ ਆਫ ਕੰਟਰੋਲ ਹੋ ਗਿਆ। ਨਪੋਲੀਅਨ ਦੇ ਜਾਣ ਤੋਂ ਬਾਅਦ ਵਾਪਸ ਆ ਕੇ ਜਦੋਂ ਤੱਕ ਸਾਰਾ ਕੁਝ ਠੀਕ ਠਾਕ ਕੀਤਾ, ਉਦੋਂ ਤੱਕ 1822 ਈਸਵੀ ਵਿੱਚ ਬ੍ਰਾਜ਼ੀਲ ਨੇ ਬਗਾਵਤ ਕਰਕੇ ਲੜਾਈ ਲੜੀ ਅਤੇ ਪੁਰਤਗਾਲ ਕੋਲੋਂ ਬ੍ਰਾਜ਼ੀਲ ਛੁਡਾ ਲਿਆ। ਬ੍ਰਾਜ਼ੀਲ ਜਾਣ ਕਰਕੇ ਪੁਰਤਗਾਲ ਦੀ ਆਮਦਨ ਬਹੁਤ ਘਟ ਗਈ। ਇਸ ਤਰ੍ਹਾਂ ਘਟਦੇ ਘਟਦੇ ਪੁਰਤਗਾਲ ਦੀ ਆਰਥਿਕਤਾ ਬਹੁਤ ਘਟ ਗਈ ਅਤੇ ਪੁਰਤਗਾਲ ਦੁਬਾਰਾ ਉਸ ਤਰ੍ਹਾਂ ਦਾ ਅਮੀਰ ਕਦੇ ਨਾ ਬਣ ਸਕਿਆ। 1910 ਵਿੱਚ ਰਾਜਤੰਤਰ ਦਾ ਅੰਤ ਹੋਇਆ, ਭਾਵ ਰਾਜੇ ਦੇ ਰਾਜ ਦਾ ਅੰਤ ਹੋਇਆ ਅਤੇ ਗਣਤੰਤਰ ਭਾਵ ਲੋਕਤੰਤਰ ਸ਼ੁਰੂ ਹੋਇਆ ਅਤੇ ਲੋਕਾਂ ਦੀ ਸਰਕਾਰ ਬਣੀ। ਬਹੁਤ ਸਾਲਾਂ ਤੱਕ ਰਾਜਿਆਂ ਦਾ ਰਾਜ ਰਹਿਣ ਕਰਕੇ ਲੋਕਾਂ ਨੂੰ ਆਪਣੇ ਹੱਕ ਨਹੀਂ ਸਨ ਨਜ਼ਰ ਆਉਂਦੇ, ਇਸ ਲਈ ਇਸ ਨੂੰ ਬਦਲਿਆ ਗਿਆ। ਪਰ 1926 ਵਿੱਚ ਫੌਜ ਨੇ ਦੁਬਾਰਾ ਤੋਂ ਪੁਰਤਗਾਲ ਦੀ ਸੱਤਾ ਤੇ ਕਬਜ਼ਾ ਕਰ ਲਿਆ। ਫੌਜ ਦੀ ਅਗਵਾਈ ਸਲਾਜ਼ਾਰ ਕਰ ਰਿਹਾ ਸੀ। ਫਿਰ ਤੋਂ ਡਿਕਟੇਟਰਸ਼ਿਪ ਸ਼ੁਰੂ ਹੋਈ। ਸਲਾਜ਼ਾਰ ਨੇ ਕਾਫੀ ਸਾਲਾਂ ਤੱਕ ਪੁਰਤਗਾਲ ਤੇ ਬਹੁਤ ਸਖਤ ਕਬਜ਼ਾ ਰੱਖਿਆ। ਇਸ ਦੌਰਾਨ ਪੁਰਤਗਾਲ ਨੇ ਆਪਣੀਆਂ ਕਲੋਨੀਆਂ ਨੂੰ ਬਚਾਏ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਹੌਲੀ-ਹੌਲੀ ਸਭ ਹੱਥੋਂ ਨਿਕਲਦੀਆਂ ਗਈਆਂ। ਪੁਰਤਗਾਲ ਨੂੰ ਸਦੀਆਂ ਦੇ ਰਾਜੇ ਦੇ ਰਾਜ ਤੋਂ ਬਾਅਦ ਗਣਰਾਜ ਅਤੇ ਫਿਰ ਤਾਨਾਸ਼ਾਹ ਰਾਜ ਦੇਖਣਾ ਪਿਆ। ਸਲਾਜ਼ਾਰ ਬਾਰੇ ਲੋਕਾਂ ਦੀ ਵੱਖਰੀ-ਵੱਖਰੀ ਰਾਏ ਹੈ। 1974 ਵਿੱਚ ਕੁਝ ਅਫਸਰਾਂ, ਫੌਜ ਅਧਿਕਾਰੀਆਂ ਅਤੇ ਕੁਝ ਕ੍ਰਾਂਤੀਕਾਰੀਆਂ ਵੱਲੋਂ ਇੱਕ ਹਥਿਆਰਬੰਦ ਅੰਦੋਲਨ ਵਿੱਢਿਆ ਗਿਆ, ਜਿਸ ਨੂੰ ਕਰਨੇਸ਼ਨ ਕ੍ਰਾਂਤੀ ਕਹਿੰਦੇ ਹਨ, ਅਤੇ ਪੁਰਤਗਾਲ ਨੂੰ ਤਾਨਾਸ਼ਾਹ ਰਾਜ ਤੋਂ ਮੁਕਤ ਕਰਵਾ ਲਿਆ ਗਿਆ। 25 ਅਪ੍ਰੈਲ 1974 ਨੂੰ ਪੁਰਤਗਾਲ ਨੂੰ ਆਜ਼ਾਦ ਕਰਵਾ ਲਿਆ ਗਿਆ ਅਤੇ ਦੁਬਾਰਾ ਤੋਂ ਲੋਕਤੰਤਰੀ ਸਰਕਾਰ ਬਣਾਈ ਗਈ। 25 ਅਪ੍ਰੈਲ ਦਾ ਦਿਨ ਪੁਰਤਗਾਲ ਵਿੱਚ ਆਜ਼ਾਦੀ ਦੇ ਦਿਨ ਵਜੋਂ ਮਨਾਇਆ ਜਾਂਦਾ ਹੈ। ਇਸ ਦੇ ਨਾਲ ਹੀ ਪੁਰਤਗਾਲ ਨੇ ਆਪਣੀਆਂ ਬਾਕੀ ਰਹਿੰਦੀਆਂ ਕਲੋਨੀਆਂ ਨੂੰ ਵੀ ਆਜ਼ਾਦੀ ਦੇ ਦਿੱਤੀ। 1986 ਵਿੱਚ ਪੁਰਤਗਾਲ ਯੂਰਪੀਅਨ ਯੂਨੀਅਨ ਵਿੱਚ ਸ਼ਾਮਿਲ ਹੋ ਗਿਆ। ਇਸ ਨਾਲ ਪੁਰਤਗਾਲ ਵਿੱਚ ਆਰਥਿਕ ਵਿਕਾਸ ਦੇ ਨਵੇਂ ਰਸਤੇ ਖੁੱਲ੍ਹੇ ਅਤੇ ਪੁਰਤਗਾਲ ਨੇ ਬਹੁਤ ਜ਼ਿਆਦਾ ਵਿਕਾਸ ਕੀਤਾ। ਪੁਰਤਗਾਲ ਯੂਰਪੀਅਨ ਯੂਨੀਅਨ ਦਾ ਇੱਕ ਕੱਟੜ ਮੈਂਬਰ ਹੈ। ਅੱਜ ਦਾ ਪੁਰਤਗਾਲ ਟੂਰਿਸਟਾਂ ਲਈ ਖਾਸ ਕੇਂਦਰ ਬਣਿਆ ਹੋਇਆ ਹੈ। ਇਮੀਗ੍ਰੇਸ਼ਨ ਕਾਨੂੰਨ ਸੌਖੇ ਹੋਣ ਕਰਕੇ ਇਮੀਗ੍ਰਾਂਟਸ ਦੀ ਵੀ ਇੱਥੇ ਭਰਮਾਰ ਹੋ ਗਈ ਹੈ। ਆਪਾਂ ਪੁਰਤਗਾਲ ਦੇ ਇਤਿਹਾਸ ਨੂੰ ਸੰਖੇਪ ਅਤੇ ਆਸਾਨ ਜਿਹੀ ਭਾਸ਼ਾ ਵਿੱਚ ਸਮਝਿਆ, ਕਿਵੇਂ ਉੱਤੋਂ ਥੱਲੇ ਅਤੇ ਥੱਲੋਂ ਉੱਤੇ ਜਾਂਦਾ ਪੁਰਤਗਾਲ ਇੱਕ ਸਥਿਰ ਦੇਸ਼ ਬਣ ਗਿਆ ਹੈ। ਅੱਗੇ ਆਪਾਂ ਪੁਰਤਗਾਲ ਬਾਰੇ ਪੰਜਾਬੀ ਵਿੱਚ ਹੋਰ ਵੀ ਜਾਣਾਂਗੇ। ਜੁੜੇ ਰਹੋ। ਧੰਨਵਾਦ।